ਜੀ ਤਪ ਸਥਾਨ ਗੁਰੂ ਸਾਹਿਬ ਜੀ ਦਾ। ਰਵੀ ਦਾ ਸਾਥ ਅਟੁੱਟ ਰਹੇ ਬਾਬਾ ਜੀ ਮੇਰਾ ਜਸਮੀ ਨਾਲ ਗਿਆ ਮੁਰਾਦਾਂ ਲਿਖੀਆਂ ਪਤਾ ਨੀ ਕਿਉਂ ਮੈਨੂੰ ਮੇਰੇ ਪਿਆਰ ਨਾ ਮਿਲਾ ਜੀ। ਇਹ ਪਤਾ ਨਹੀਂ ਜੀ ਕਿਉਂ ਲਿਖਿਆ ਲੋਕਾਂ ਨੇ ਤਾਂ ਪਹਿਲਾਂ ਨਾਲ। ਹਾਂ ਵੇਖੋ ਜੀ ਹਾਂ ਜੀ ਚੰਦਨ ਸਾਹਿਬ ਗੁਰਦੁਆਰਾ ਗੁਰਦੁਆਰਾ ਚੰਦਨ ਸਾਹਿਬ ਚੰਦਨ ਦੇ ਬੂਟੇ ਨੂੰ ਤੋੜਨਾ ਮਨਾ ਹੈ। ਗੁਰਦੁਆਰਾ ਚੰਦਨ ਸਾਹਿਬ ਕਰੋ ਜੀ ਦਰਸ਼ਨ। ਗਿਆਰਾਂ ਗੁਰੂ ਘਰ ਹੈ ਜੀ ਹਜ਼ੂਰ ਸਾਹਿਬ ਨਦੇੜ ਵਿੱਚ ਹਜ਼ੂਰ ਸਾਹਿਬ ਨੂੰ ਛੱਡ ਕੇ ਗਿਆਰਾਂ ਹੋਰ ਗੁਰੂ ਘਰ ਆਪਾਂ ਆਏ ਹਾਂ ਘੁੰਮਣ ਆਇਆ ਘੁੰਮਣ ਕੇ ਜੀ ਨਾ ਸੋਰੀ ਮਾਫ ਕਰਨ ਦਰਸ਼ਨ ਕਰਨ ਆਏ ਹਾਂ। ਸ਼੍ਰੀ ਨਾਨਕ ਦੇਵ ਜੀ ਮਹਾਰਾਜ ਜੀ ਦੇ
ਹੋਰ ਸੰਤ ਬਾਬਾ ਬਲਵਿੰਦਰ ਸਿੰਘ ਜੀ ਸ਼੍ਰੀ ਹਾਂ ਚੰਦਨ ਦਾ ਬੂਟਾ ਜੀ, ਚੰਦਨ ਦਾ ਬੂਟਾ ਕਿਹੜਾ ਹੈ? ਚੰਦਨ ਦਾ ਬੂਟਾ, ਅੱਛਾ ਹਾਂ ਚੰਦਨ ਦਾ ਬੂਟਾ ਜੀ। ਵਿੱਚ ਨਹੀਂ ਜਾਣਾ, ਬਾਹਰ ਦੀ ਆ ਚੰਦਨ ਬੂਟਾ ਨੂੰ ਤੋੜਨਾ ਮਨਾ ਹੈ। ਆਇਆ ਬੂਟਾ ਭਾਈ, ਚੰਦਨ ਦਾ ਬੂਟਾ। ਕਿਹੜੇ ਗੁਰਦੁਆਰੇ ਜਾਣਾ ਭਾਈ? ਸੰਗਤ ਸਾਹਿਬ। ਕਿੰਨੀ ਦੂਰ ਹੈ ਜੀ? ਹਾਂਜੀ 10 12 15 ਕਿਲੋਮੀਟਰ। ਸੰਗਤ ਸੰਗਤ ਸਾਹਿਬ, ਸੰਗਤ ਸਾਹਿਬ 12 ਸੰਗਤ ਸਾਹਿਬ। ਇਹ ਹੈ ਜੀ ਗੁਰਦੁਆਰਾ
ਸੰਗਤ ਸਾਹਿਬ ਗੁਰੂ ਘਰ ਮਾਤਾ ਸਾਹਿਬ ਦੇਵਾ ਨਹੀਂ ਤੇ
ਵਾਹਿਗੁਰੂ ਮੱਥਾ ਦੇਖੀਏ ਦਵਾ ਦਾ ਜਨਮ ਜਿਹੜਾ ਹੈ ਉਹ ਗਵਾ ਕੇ ਚਲੇ ਜਾਂਦੇ ਨੇ ਗੁਰਮੁਖ ਲਾਹਾ ਲੈ ਚੱਲੇ ਜੀ ਆਪਾਂ ਗੁਰੂ ਘਰ ਸ਼ਿਕਾਰ ਘਾਟ ਇਹ ਆਪਾਂ 11 ਗੁਰੂ ਘਰ ਦੇਖਣਾ ਸੀ ਆਟੋ 'ਚ ਅਤੇ 11ਵਾਂ ਗੁਰੂ ਘਰ ਅੱਜ ਇਸ ਤੋਂ ਬਾਅਦ ਚੱਲਾਂਗੇ ਰੂਮ 'ਚ ਨਹਾਈ ਧੋਈ ਕਰਕੇ ਥੋੜ੍ਹਾ ਫਰੈਸ਼ ਹੋ ਕੇ ਦੇਖਦੇ ਹਾਂ ਸ਼ਾਮ ਨੂੰ ਮਯੂਰ ਸਾਹਿਬ ਜਿਹੜਾ ਗੁਰੂ ਘਰ ਦਰਬਾਰ ਸਾਹਿਬ ਉੱਥੇ ਮੱਥਾ ਟੇਕਦੇ ਹਾਂ ਨਹੀਂ ਸਵੇਰ ਨੂੰ ਤੜਕੇ ਟੇਕ ਲਿਆ ਜਦੋਂ ਗਾਗਰ ਲੱਗ ਜਾਂਦਾ ਹਾਂਜੀ ਬਾਂਦਰ ਉਹ ਦੇਖ ਬਾਂਦਰ ਉਹ ਵੀ ਬਾਂਦਰ ਕਿੱਥੇ ਉਹ ਕਿੱਥੇ ਉਹ ਨਹੀਂ ਪਰੇ ਉਹ ਦੇ ਬੈਠਾ ਉਹਦੇ ਭਰਾਵਾ ਉਹਦੇ ਉਹ ਚੱਪਲ ਅੰਦਰ ਲਾਉਣੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ very good be proud of you thank you we proud of you too chachaji you speak well english i talk english i speak english speak english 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 blah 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 ਤਾਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਦੇ ਵਿੱਚ ਇੱਕ ਬਜ਼ੁਰਗ ਮਾਤਾ ਨੇ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਹੋਇਆ ਇੱਕ ਸੋਨੇ ਦਾ ਹਾਰ ਭੇਟਾ ਕੀਤਾ ਬੜਾ ਕੀਮਤੀ ਸੀ ਬਹੁਤ ਮਹਿੰਗਾ ਸੀ ਤੇ ਉਸ ਮਾਤਾ ਨੇ ਸੋਚਿਆ ਵੀ ਇਹ ਹਾਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਪਹਿਨਣਗੇ ਵੀ ਮੈਂ ਇੰਨੀ ਰਿਸਪੈਕਟ ਨਾਲ ਇੰਨੇ ਪਿਆਰ ਨਾਲ ਇਹਨਾਂ ਨੂੰ ਲਿਆ ਕੇ ਦਿੱਤਾ ਹੈ
ਉੱਥੇ ਗੁਰੂ ਸਾਹਿਬ ਦੇ ਬੱਚੇ ਵੀ ਮੌਜੂਦ ਸਨ। ਪ੍ਰਿਥੀ ਚੰਦ ਵੱਡੇ ਸੀ, ਮਹਾਦੇਵ ਛੋਟੇ ਸੀ, ਗੁਰੂ ਅਰਜਨ ਸਾਹਿਬ ਮਹਾਰਾਜ ਬਹੁਤ ਛੋਟੇ ਸਨ ਉਹਨਾਂ ਦਿਨਾਂ ਦੇ ਵਿੱਚ। ਆਪਣੇ ਇੱਕ ਸਾਈਡ ਤੇ ਰੱਖਿਆ ਕਿਉਂਕਿ ਗੁਰੂ ਸਾਹਿਬ ਨੂੰ ਸੋਨਾ ਚੰਦ